ਨਾਮ ਹਰਪਾਲ ਸਿੰਘ, ਪਿੰਡ ਬੀਂਬੜਾ ਜੀ, ਅਤੇ ਅਸੀਂ ਨਾਭੇ ਆਏ ਸੀਗੇ। ਕਚਹਿਰੀਆਂ 'ਚ ਗੱਡੀ ਪਾਰਕ ਕੀਤੀ ਸੀ, 6 ਵਜੇ ਦਾ ਟਾਈਮ ਸੀ ਅਤੇ ਮੈਂ ਮਾਰਕੀਟ ਗਿਆ। 15 ਕੁ ਮਿੰਟ ਦੇ ਵਿੱਚ ਮੈਂ ਜਦੋਂ ਵਾਪਸ ਆਇਆ, 6:15 ਦੇ ਕਰੀਬ ਇੱਕ ਬੰਦੇ ਵੱਲੋਂ ਸ਼ੀਸ਼ਾ ਤੋੜ ਕੇ ਅਤੇ ਗੱਡੀ ਦੇ ਵਿੱਚ ਕਾਫੀ ਫੋਲਾ ਫਲਾਈ ਕਰੀ ਗਈ ਹੈ। ਅਤੇ ਪਰਸ ਸੀਗਾ, ਹੋਰ ਕਾਗਜ਼ ਪੱਤਰ ਸਾਰੇ ਸਿੱਟ ਕੇ ਨੀਚੇ, ਅਤੇ ਇਹਦੇ ਵਿੱਚ ਹੈਗਾ ਸੀਗਾ 15,000 ਦੇ ਨੀਅਰ ਅਬਾਊਟ ਕੈਸ਼ ਸੀਗਾ ਜਿਹੜਾ ਉਹ ਲੈ ਗਿਆ, ਅਤੇ ਇੱਕ ਮੋਬਾਈਲ ਫੋਨ ਸੀ ਵਿੱਚ, ਉਹ ਵੀ ਨਹੀਂ ਮਿਲਿਆ। ਅਤੇ ਇਹ ਦੇਖੋ ਜੀ, ਕਿੰਨੇ ਟਾਈਮ ਬਾਅਦ ਆ ਕੇ ਦੇਖੇ ਤੁਸੀਂ? ਇਹ 15 ਮਿੰਟ ਦੇ ਵਿੱਚ ਹੀ, 6 ਵਜੇ ਮੈਂ ਗੱਡੀ ਲਾਈ ਹੈ, 6:15 ਦੇ ਨੀਅਰ ਅਬਾਊਟ ਵੀ ਹੋ ਗਿਆ ਇਹ ਕੰਮ। ਬਹੁਤ ਮਾੜੀ ਘਟਨਾ ਹੋਈ ਹੈ ਜੀ, ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਇਹਦਾ ਕੋਈ ਹੱਲ ਕਰਨਾ ਚਾਹੀਦਾ, ਕੋਈ ਹੋਰ ਵੱਡੀ ਕਾਰਵਾਈ ਨਹੀਂ ਹੋਈ। ਸਾਨ ਦੇਖੋ ਜੀ, ਕੈਸ਼ ਲੈ ਗਿਆ, ਫੋਨ ਲੈ ਗਿਆ, 15-20 ਹਜ਼ਾਰ ਦਾ ਫੋਨ ਸੀਗਾ ਅਤੇ ਕੈਸ਼ ਚਲਾ ਗਿਆ 15,000। ਹੁਣ ਕੀ ਮੰਗ ਕਰਦੇ ਹੋ? ਹੁਣ ਮੰਗ ਤਾਂ ਇਹੀ ਹੈ ਜੀ, ਇਹਨੂੰ ਫੜਿਆ ਜਾਵੇ ਚੋਰ ਨੂੰ, ਇਹਤੇ ਕਾਰਵਾਈ ਹੋਵੇ, ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ। ਨਹੀਂ, ਹੋਰ ਕਿਸੇ ਗੱਡੀ ਦਾ ਨਹੀਂ, ਮੈਂ ਇੱਥੇ ਚੈੱਕ ਕਰਿਆ ਜੀ, ਸਾਰੀਆਂ ਗੱਡੀਆਂ ਚੈੱਕ ਕੀਤੀਆਂ ਨੇ ਅਤੇ ਆਪਣੀ ਗੱਡੀ ਚੈੱਕ ਕਰੀ ਹੈ, ਇਹ ਸ਼ੀਸ਼ਾ ਭੰਨ ਕੇ ਬਸ ਇਹਦੇ ਵਿੱਚੋਂ ਜਦੋਂ ਮੈਂ ਆਇਆ 15-20 ਮਿੰਟ ਦੇ ਵਿੱਚ ਇਹ ਕਾਰਵਾਈ ਹੋਈ ਹੈ ਜੀ।